हेलो, मेरा नाम चौधरी रजिंदर निजर है ते मैं पंडोरी निजरा दा जट हैगा ते मुसलमान पीर नानक शाह। मैं रिटायर्ड लैक्चरर इन मेटलर्जी ते क्रिश्चियनिटी सिखिज्म ते रियल इस्लाम दा प्रचार करदा हैगा। ते ये जड़ा वीडियो हैगा विसाखी ते है ने ते ये खत्री यानी कि होर कौम जड़ियाँ सी उन्होंने किदा लालच आ के ना लोगों ने तंग किया सीगा। भाव ये कि उस वेले शहरां दे लोग खास करके खत्री रोड़े मोची जुलाहे आदि इन्ने बेईमान अते बेशरम होए हुए सन कि ये कहावत मशहूर सन, जिस सूत दा कुछ ना बने ओदा बड़े खेस, जिदी कोई जात ना वो है शेख। भाव ये कि शेख ते हरामी विच कोई फर्क नहीं, किन्ने कु ये जात छपाने खत्री शैतान सन। फिर कहते हैं शेख और शैतान का रुतबा एक है, पर शैतान शेख से कदरे नेक है। पिंडा दे लोग जुलाहे कहते इसी कहते तू घट है गया। ते पहले थे हम नीम जुलाहे, फिर बन गए हम दर्जी, चलते फिरते सैयद बन गए अगे अल्लाह दी मर्जी। बाप के शैतान लोग अपनिया जातां छुपाउण लग पे। जदों खत्रियां ने वेख्या के जनाखाना अपने आप नूं शेह कह लाउण लग पिया है, तां इन्हां खत्रिया रूड़िया ने अपनी फर्जी अडबा नाल मिलदे जुलदे नावां दे थले अपने असली शिजरे रखे, जिहड़े कि ये विआह शादी दे वेले छानबीन करदे सन अते हुण ताईं वी करदे हन। ये लोग अपने पुरानी खत्री मर्यादा अनुसार ही रिश्ते करदे हन। उम्मीद है कि हुण तुहानूं उस समें दी झलकी समझ विच आ गई होवेगी। ये लालची कराड़ खत्री आदि महंतां नूं सहारनपुर उबलदे तेल दे कड़ाहियां विच लूण दा बावजूद भी ये कुत्ते दी पूछ वांग अपनियां आदतां तों बाज ना आए। जिस वेले अखीजा एक अख वाला नाल एक अखीजा मूर्ख अते दूजा एक अख वाला महामूर्ख जट राजा रंजीत संधू दा राज सी, तां इन्हां शैतान मीने खत्रियां ने हरिमंदर साहब उत्ते सोने दी जाल चढ़वा के इस सादा लो अस्थान नूं हरिमंदर दी बजाए जगन्नाथ दे मंदर वांग एक आलीशान हरी मंदर बना दिता। इत्थे दे पुजारी बनारस दे ठगा नालों भी टप गए। भाव के ये सतगुरु तेग बहादुर जी दे वाक अनुसार पूरे अंतर देव दे सड़िए कराड़ बन गए। जिमें बाबा बकाले भाई सोढ़ियां ने भोले पाले पेंडुआं नूं लुटिया सी, उस तों कितें वध इत्थे अमृतसर इन्हां खत्रियां ने लुटना शुरू कर दिता है। हुण मिडल ईस्ट विच ईसा जी नूं धोखा देण वाला जुड़ा इस्करियोट नूं ईसा जी ने लास्ट सपर उत्ते लख लानत पाई सी, उस नूं अपने रोटी तोड़न अते शराब पीन वाले अमृत छकाउण दी रस्म विच भाग नहीं सी लैन दिता। ये जिन्हों लास्ट सपर कहिंदे ने ये सीगा अमृत सी जीजस दा उन्हां छकाया, पर अज देखो किदां उहदी बेअदबी करदे। रोज़ एक करी नहीं दो रोज़ एक लास्ट जिहड़ा सपर वो लैंदे ने, फिर घर नूं मुड़े आउंदे ने। अते उस नूं कहा कि तूं हुण अपनी कारवाई करन लई इत्थों दौड़ जा, पर जदों ईसा जी दी बेइज्जती कीती गई अते उहनां नूं मारिया गया तां उस नूं लोकां दी लख लानत ने
ਹੀ ਇੰਨਾ ਸ਼ਰਮਸਾਰ ਕੀਤਾ ਕਿ ਉਸ ਨੇ ਰਿਸ਼ਵਤ ਦੀ ਮਾਇਆ, ਜਿਹਨੂੰ ਕਿ ਜਿਹੜੀ ਕਿ ਮਰਨ 'ਤੇ ਉਹ ਬਲੱਡ ਮਨੀ ਬਣ ਗਈ, ਟੈਂਪਲ ਜਾ ਕੇ ਉਹਨਾਂ ਪਾਦਰੀਆਂ ਨੂੰ ਕਹਿੰਦਾ, ਉਹਨਾਂ ਰਬਾਈਆਂ ਨੂੰ ਕਹਿੰਦਾ, ਵਾਪਸ ਲੈ ਲਓ, ਮੈਂ ਨਹੀਂ, ਮੈਨੂੰ ਨਹੀਂ ਚਾਹੀਦੀ ਬਲੱਡ ਮਨੀ ਹੈਗੀ, ਤੁਸੀਂ ਮਾਰ ਦਿੱਤਾ ਉਹਨੂੰ। ਅਤੇ ਉਹ ਕਹਿੰਦੇ, ਇੱਕ ਵਾਰੀ ਸਾਡੇ ਗੱਲੇ 'ਚੋਂ ਨਿਕਲ ਜਾ ਪੈਸਾ, ਅਸੀਂ ਵਾਪਸ ਨਹੀਂ ਪਾਉਂਦੇ, ਅਤੇ ਨਾਲੇ ਹੁਣ ਤਾਂ ਇਹ ਬਲੱਡ ਮਨੀ ਬਣ ਗਈ ਹੈਗੀ, ਇਹ ਨਹੀਂ ਅਸੀਂ ਪਾ ਸਕਦੇ। ਉਸ ਨੇ ਵਗਾ ਕੇ ਮਾਰੇ ਟੈਂਪਰੇਚ ਸਿੱਕੇ ਤੀ, ਅਤੇ ਆ ਕੇ ਘਰ ਆਪਣੇ ਖੁਦਕਸ਼ੀ ਕਰਕੇ ਆਪੇ ਹੀ ਮਰ ਗਿਆ ਸੀ। ਪਰ ਈਸਟ ਜਾਂ ਪੰਜਾਬ ਦੇ ਸ਼ੈਤਾਨਾਂ ਨੂੰ ਤਾਂ ਲੱਖ ਲਾਨਤ ਕੁਝ ਅਸਰ ਵੀ ਨਹੀਂ ਸੀ ਕਰਦੀ, ਅਤੇ ਰਾਤੋਂ ਕੇ ਭੂਤ ਬਾਤੋਂ ਸੇ ਨਹੀਂ ਮੰਨਦੇ ਦੇ ਅਨੁਸਾਰ ਇਹਨਾਂ ਸ਼ੈਤਾਨਾਂ ਨੂੰ ਸੋਧਣ ਲਈ ਕਿਰਪਾਨ ਦੀ ਵਰਤੋਂ ਹੀ ਕਰਨੀ ਪਈ। ਪਹਿਲੇ ਸੱਚੇ ਪਾਤਸ਼ਾਹ ਹਰਗੋਬਿੰਦ ਜੀ ਨੇ ਵੀ ਕਿਰਪਾਨ ਵਾਹ ਕੇ ਦੱਸੀ ਸੀ, ਪਰ ਇਹ ਚੀਠ ਸ਼ੈਤਾਨ ਬਿਲਕੁਲ ਹੀ ਨਾ ਸਮਝੇ, ਅਤੇ ਇਸ ਲਈ ਚੌਥੇ ਅਤੇ ਆਖਰੀ ਅਵਤਾਰ ਸੱਚੇ ਪਾਤਸ਼ਾਹ ਗੋਬਿੰਦ ਰਾਏ ਜੀ ਨੂੰ ਇੱਕ ਧਰਮ ਦੀ ਫੌਜ ਹੀ ਸਜਾਉਣੀ ਪਈ। ਇਸ ਤੀਸਰੇ ਖਾਲਸਾ ਪੰਥ ਦਾ ਵੇਰਵਾ ਇੰਝ ਹੈ। ਹੁਣ ਪਹਿਲੇ ਸੱਚੇ ਪਾਤਸ਼ਾਹ ਹਰਗੋਬਿੰਦ ਜੀ ਨੇ ਤੀਜੇ ਖਾਲਸਾ ਪੰਥ ਦੀ ਨੀਂਹ ਰੱਖੀ ਸੀ। ਇਹਨਾਂ ਦੀ ਪੈਦਾਇਸ਼ ਭਾਈ ਬੁੱਢਾ ਜੀ ਰੰਧਾਵਾ ਜੱਟ ਜੀ ਦੇ ਵਰ ਨਾਲ ਹੋਈ ਸੀ, ਕਿਉਂਕਿ ਇਹ ਪਾਰ ਸ਼ਿਵ ਦੇ ਰੂਪ ਸਨ, ਜਿਹੜੇ ਕਿ ਸ਼੍ਰੀ ਕ੍ਰਿਸ਼ਨ ਬਲਦੇਵ ਜੀ ਦੇ ਮਹਾਂਰੂਪ ਹੋਣ ਕਰਕੇ ਇਹਨਾਂ ਦੀ ਫੌਜ ਵੀ ਜੱਟ ਯਾਦਵੀ ਹੋਣੀ ਸੀ। ਹੋਰ ਜੱਟ ਕੌਮਾਂ ਦੇ ਲੋਕ ਗੰਗਾ ਨਦੀ, ਜਿਹੜੀ ਕਿ ਸ਼ਿਵ ਜੀ ਦੀਆਂ ਜੱਟਾਂ ਵਿੱਚੋਂ ਨਿਕਲਦੀ ਹੈ, ਦੇ ਰੂਹਾਨੀ ਭਾਈ ਹਨ। ਇਹ ਸ਼ਿਵ ਜੀ ਦੀ ਜੱਟਾਂ 'ਚੋਂ ਇੱਦਾਂ ਨਹੀਂ ਕਿ ਪ੍ਰੈਕਟੀਕਲੀ ਨਿਕਲਦੀ, ਮਤਲਬ ਇਹ ਹੈਗਾ ਕਿ ਸ਼ਿਵ ਜਿਹੜਾ ਹੁੰਦਾ ਸਿਆਸੀ ਹੈੱਡ ਹੁੰਦਾ ਹੈਗਾ ਮੁਲਕ ਦਾ, ਉਹਨੂੰ ਆਪਣੇ ਲੋਕਾਂ ਨੂੰ ਖਾਣ ਪੀਣ ਲਈ ਅਤੇ ਉਹਨਾਂ ਦੀ ਰਾਖੀ ਰੱਖਣਾ ਹੁੰਦਾ ਹੈਗਾ, ਖਾਣ ਪੀਣ ਲਈ ਅਨਾਜ ਉਗਾਉਂਦੀ ਹੈਗੀ ਗੰਗਾ, ਅਤੇ ਇਸ ਨੂੰ ਤਦ ਮਾਨ ਦਿੱਤਾ ਵੀ ਸਿਰ 'ਤੇ ਰੱਖਿਆ ਹੈਗਾ। ਰਾਖੀ ਜਿਹੜੇ ਕਰਦੇ ਨੇ ਉਹ ਜੱਟ ਕਰਦੇ ਨੇ, ਇਸ ਕਰਕੇ ਜੱਟਾਂ ਨੂੰ ਯਾਦਵਾਂ ਨੂੰ ਇਹ ਮਾਨ ਦਿੱਤਾ ਆ। ਉਹਨਾਂ ਨੇ ਜਿਹੜਾ ਵੀਰਭੱਦਰ ਨੂੰ ਦਿੱਤਾ ਸੀ ਉਹਨੂੰ ਆਪਣੇ ਆਪ ਨੂੰ ਜੱਟ, ਉਹਦੀ ਅੱਲ ਪੈ ਗਈ ਅਤੇ ਉਹਦੀ ਔਲਾਦ ਬਾਕੀ ਉਹਦੇ ਰਿਸ਼ਤੇਦਾਰ ਜੱਟ ਕਲਾਉਣ ਲੱਗੇ। ਯਾਦ ਰੱਖੋ ਕਿ ਵੀਰਭੱਦਰ ਯਾਦਵ ਨੂੰ ਬਹਾਦਰੀ ਕਰਕੇ ਸ਼ਿਵ ਜੀ ਨੇ ਆਪਣੀ ਜੱਟ ਦਾ ਭਾਵ ਕਿ ਇਹ ਇੱਕ ਮਹਾਂ ਵੱਡਾ ਸਰਨਾਮ ਦਿੱਤਾ ਹੋਇਆ ਸੀ, ਅਤੇ ਇਸ ਕਰਕੇ ਜੱਟ ਕੌਮ ਦੇ ਲੋਕ ਸ਼ਿਵ ਜੀ ਦੀ ਖਾਸ ਸੈਨਾ ਵੀ ਹਨ। ਇਸ ਕਰਕੇ ਸੱਚੇ ਪਾਤਸ਼ਾਹ ਹਰਗੋਬਿੰਦ ਜੀ ਛੋਟੀ ਉਮਰ ਵਿੱਚ ਬਹੁਤ ਸਮਾਂ ਆਪਣੇ ਰੂਹਾਨੀ ਮਾਵਾਂ ਮਾਮੇ ਰੰਧਾਵਾ ਜੱਟ ਦੇ ਕੋਲ ਹੀ ਰਹੇ ਸਨ। ਅਤੇ ਇਸ ਤਰ੍ਹਾਂ ਜਿਹੜੇ ਨੇ ਇਹ ਖੱਤਰੀ ਜਿਹੜੇ ਬੜੇ ਸ਼ੈਤਾਨ ਰਹੇ ਨੇ। ਤੁਸੀਂ ਆਹ ਦੇਖਿਆ ਉਹਨਾਂ ਭਾਟੀਆ ਜਿਹੜੇ ਹੈਗੇ ਨੇ, ਇਹ ਸਾਰੇ ਜਿਹੜੇ ਨੇ, ਅਤੇ ਆਲੂਵਾਲੀਆ, ਆਲੂਵਾਲੀਏ ਵਿੱਚ ਜਿਹੜੇ ਇਹਨਾਂ ਦੇ ਜਿਹੜੇ ਗੋਤ ਇਹਨਾਂ ਜਦੋਂ ਦੇਖੋ ਨਾ, ਇਹ ਖੱਤਰੀਆਂ ਨੇ ਹੈਗੇ ਨੇ। ਆਲੂਵਾਲੀਏ ਉੱਪਰ ਕਵਰ ਪਾਇਆ ਇਹਨਾਂ ਨੇ ਆਪਣੇ ਆਪ ਡਿਸਕਾਈਜ਼ ਕਰਨ ਲਈ, ਅਤੇ ਕੋਈ ਵੀ ਕੋਈ ਬਹਾਦਰ ਸੀ ਇਹਨਾਂ 'ਚ ਕੋਈ ਵੀ ਮਾੜਾ ਜਿਹਾ ਚਿੰਨ੍ਹ ਕੀਤਾ ਉਹਦਾ ਬਸ ਹੁਣ ਨਾਂ ਹੀ ਜਸ ਗਾਉਣ ਲੱਗ ਪੈਂਦੇ ਨੇ। ਅਤੇ ਸ਼ੈਤਾਨ ਖੱਤਰੀਆਂ ਦਾ ਵੇਰਵਾ ਦੱਸਿਆ ਨਹੀਂ ਪਤਾ ਲੱਗਦਾ, ਜਿੰਨਾ ਚਿਰ ਪ੍ਰੈਕਟੀਕਲੀ ਨਾ ਇਹਨਾਂ ਨਾਲ ਤੁਸੀਂ ਵਰਤੋ। ਅਤੇ ਹਰ ਇੱਕ ਜਗ੍ਹਾ ਇੱਥੇ ਇੰਗਲੈਂਡ 'ਚ ਵੀ ਕੇਰੀ ਇਹਨਾਂ ਨਾਲ ਵਰਤਦੇ ਨੇ, ਅਤੇ ਇਹ ਆਪਣੀਆਂ ਚਤਰ ਚਲਾਕੀਆਂ ਤੋਂ ਬਾਜ਼ ਨਹੀਂ ਆਉਂਦੇ। ਜਿੰਨਾ ਇਹਨਾਂ ਨੂੰ ਮਰਜ਼ੀ ਲੱਖ ਰਾਣੇ ਪਾ ਲਓ, ਇਹਨਾਂ ਦੇ ਕੋਈ ਅਸਰ ਨਹੀਂ ਹੁੰਦੇ। ਉਹਦਾ ਹੀ ਇਹਨਾਂ ਦਾ ਬਸ, ਇਹਨਾਂ ਦੀ ਜਿੱਦਾਂ ਜ਼ਮੀਰ ਹੁੰਦੀ ਨਹੀਂ ਹੈਗੀ। ਅਤੇ ਇਸ ਕਰਕੇ ਇਹ ਕਲਯੁੱਗ ਦੇ ਜਿਹੜੇ ਹੈਗੇ ਮਹਾਂ ਸ਼ੈਤਾਨ ਹੈਗੇ ਨੇ, ਅਤੇ ਇਹੋ ਹੀ ਮੁੱਲਾ ਬਣ ਕੇ ਆਪਣੇ ਈਰਾਨ, ਆਇਤੁੱਲਾ ਵਗੈਰਾ ਸਾਰੇ ਜਿਹੜੇ ਕਸ਼ਮੀਰ ਦੇ ਹੀ ਹੈਗੇ ਨੇ, ਅਤੇ ਜਦੋਂ ਇਹ ਮਰਦੇ ਨੇ ਇਹਨਾਂ ਦੀ ਕਬਰ ਜਿਹੜੀ ਜੱਦੀ ਕਬਰ ਹੈਗੀ ਉਹ ਕਸ਼ਮੀਰ 'ਚ ਬਣਾਉਂਦੇ ਨੇ। ਅਤੇ ਕਸ਼ਮੀਰ ਜਿਹੜਾ ਹੈਗਾ ਸ਼ੈਤਾਨਾਂ ਦਾ ਕਰਕੇ ਇਹ ਹੁਣ ਕਲਯੁੱਗ ਦਾ ਅਖੀਰ ਹੈਗਾ, ਅਤੇ ਇਹਨੂੰ ਦੋ ਪੁੜਾਂ ਦੇ ਵਿਚਕਾਰ ਇਹਦੀ ਪਸਾਈ ਹੋ ਰਹੀ ਹੈਗੀ, ਅਤੇ ਤੁਸੀਂ ਦੇਖੋਗੇ ਕਿ ਇਹਨਾਂ ਦਾ ਕੀ ਬੁਰਾ ਹਾਲ ਹੁੰਦਾ ਹੈਗਾ। ਜੋ ਇਹਨਾਂ ਨੇ ਪਿੱਛੇ ਕੀਤਾ ਸੀ ਉਹਦਾ ਅੱਜ ਇਹਨਾਂ ਨੂੰ ਸਵਾਦ ਮਿਲ ਰਿਹਾ ਹੈਗਾ। ਹੁਣ ਅਗਲੇ ਜਿਹੜਾ ਵੀਡੀਓ ਵਿਸਾਖੀ ਦੇ ਉੱਤੇ ਹੈਗੇ ਸਾਰੇ।